Dear students, the topic we are going to discuss today is fear. Fear मतलब डर. आम भाषा दे विच वरत्या जाण वाला शब्द है डर या fear. इसनों असी इस तरह भी कहने आई एम अफ्रेड ऑफ, मैनू डर लगता है, ठीक है ना. आई एम स्केयर्ड ऑफ, बहुत सारे अलग अलग शब्द हैं. पर fear असल विच की है, डर असल विच की है. ये एक फीलिंग है, एक नैगेटिव फीलिंग जिस दे विच के असी एक ट्रिगरिंग इफेक्ट लैने, एक परसैप्शन लैने ऑफ डेंजर. जिथे असी कितें परसीव करते हैं डेंजर, कोई खतरा सानू नज़र आता है, तो उस समय जो भावना साढ़े मन में आती है उसनों असी फीयर कहने या डर कहने. मैं एक बहुत पुरानी गल याद है कि बुजुर्ग कहते सी डर जेड़ा है वो मन विच हुंदा है. वो कोई साइकोलॉजी नहीं सी, एक सिंपल भाषा सी, एक सिंपल आसानी नाल ले गए चार शब्द कि डर मन विच हुंदा है. साइकोलॉजी भी यही कहती है कि इट इज इन योर माइंड द वे यू परसीव थिंग्स. देखो एक सिंपल जी एग्जाम्पल है, एक रस्सी पई है. सानू पता है कि रस्सी साडा कोई नुकसान नहीं कर सकती, पर जदों असी उस रस्सी नू सप परसीव करते हैं तो सानू डर लगता है. लगता है ना, रस्सी नू सप समझ के डर जाना एक आम होने वाला वर्तारा है. इसका मतलब डर कित्थे है, साडे दिमाग दे विच, साडी परसेप्शन दे विच, साडे देखण दे विच. असल विच डर अपने आप विच कुछ नहीं है. डर एक फीलिंग है, एक परसेप्शन है ऑफ अ डेंजर, ऑफ सम थ्रेटफुल सिचुएशन, या कोई एहो जी चीज जिथे साडी होंद नू खतरा महसूस हो. डर बहुत किस्म का होंदा है. किसी नू गुआ देण दा डर, बदल जाण दा डर, जगह दे बदल जाण दा डर, ठीक है. लाइफ दे विच कुछ नवा करन लगे डर कि ये सही होएगा या नहीं. लोकां दा डर, लोग की कहणगे इस गल दा डर. जे मैं अपनी कोशिश दे विच सफल ना होया तां मेरा मजाक उड़ाया जाएगा, इस गल दा डर. डर बहुत सारे हैं. एक टाइप आती है जिथे असी डर नू एज फोबिया लैने, जिथे के मनुख नू एक अणसुखावा डर हुंदा है. किसी सिचुएशन दे विच किसी उच्ची जगह तो डरना, किसी तंग जगह तो डरना, किसी डूंगी जगह तो डरना, ठीक है ना. अलग अलग तरह के डर हैं, पर अज इस टॉपिक दे विच असी बेसिक डर नू लवांगे जेडे कि आपां पहला डिस्कस कीते हन. किसी नू गुआ देण दा डर, किसी चीज नू प्राप्त करन दे यतन विच नाकामयाब होण दा डर, डर ऑफ बीइंग, फियर ऑफ बीइंग अनसक्सेसफुल. किसी अजिही घटना दा डर जो सानू साडी होंद नू खतरा होए. किसी अजिहे जानवर दा डर जिस तो सानू लगे कि यह साडी जान नू कोई खतरा पहुंचा सकता है. सानू पक्का नहीं पता हुंदा कि यह होएगा, बट असी परसीव करते हाँ उस डर नू. सप नू देख के डर जाना, कुत्ते नू देख के डर जाना, छोटे छोटे डर जिंदगी दे विच. मैं उन्हां डरां दी गल करना चाहांगी जिहड़े आपां रोज़ाना जिंदगी दे विच फेस करते हाँ. आपां अक्सर बहुत सारियां चीज़ां तो डर जाते हाँ, और बहुत सारियां चीज़ां नू सोच के डर जाते हैं. जिवें कि असी सोचते हाँ साडा स्कूल बदलिया जाता है, साडे पिता जी का तबादला हो जाता है, ट्रांसफर हो जाती है, एंड वी हैव टू गो फ्रॉम वन प्लेस टू द अदर प्लेस, एंड वी आर स्कैर्ड हाउ टू फेस द चैलेंजेस इन द न्यू नवे स्कूल दे विच, नवे बच्चे, नवे टीचर. पुराने स्कूल च सारे सानू जानते हैं, साडी जान पछाण बनी हुई है, साडे फ्रेंड सर्कल है ना. कोई दोस्त गुआच गुस्से हो जाए तो उदे गुआ देण दा डर, ये भी बहुत वड्डा डर है. एक उम्र दे विच जिथे असी अक्सर इस चीज़ च डरते रहने कि मेरा दोस्त मेरे नाल गुस्से ना हो जाए, किसी प्यारे दे दुनिया चो चले जाण तो बाद इकले जीण दा डर. कुछ बच्चे कई मंदभागिया घटनावां विच अपने माँ बाप नूं गुआ बैठते हैं. एक डर कि हुण जिंदगी असीं किवें जीवांगे. गरीबी दा डर, अगले पल खाणा मिलेगा नहीं मिलेगा, अगले डंग दा खाणा मिलना है या नहीं, कोई सुविधा मिलनी है या नहीं. छोटा जिहा डर
ਸਕੂਲ ਦਾ ਕੰਮ ਨਹੀਂ ਕੀਤਾ। ਡਰ ਬਿਲਕੁਲ ਹੁੰਦਾ ਹੈ, ਡਰ ਅਕਸਰ ਦੇਖਿਆ ਗਿਆ ਹੈ ਕਿ ਜਿਹੜੇ ਛੋਟੇ ਬੱਚੇ ਹਨ ਉਹਨਾਂ ਦੇ ਵਿੱਚ ਇਹ ਪਾਇਆ ਜਾਂਦਾ ਹੈ ਕਿ ਜੇ ਉਹਨਾਂ ਨੇ ਸਕੂਲ ਦਾ ਕੰਮ ਨਹੀਂ ਕੀਤਾ ਤਾਂ ਇਹ ਨਹੀਂ ਹੈ ਕਿ ਉਹਨਾਂ ਨੂੰ ਡਰ ਨਹੀਂ ਹੁੰਦਾ, ਉਹਨਾਂ ਨੂੰ ਡਰ ਹੁੰਦਾ ਹੈ, ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਤੇ ਉਹਨੂੰ ਉਹ ਕਿਵੇਂ ਐਕਸਪ੍ਰੈਸ ਕਰਦੇ ਨੇ। ਸਵੇਰੇ ਉਹ ਬੱਚਾ ਉੱਠ ਕੇ ਮੰਮਾ ਨੂੰ ਕਹੇਗਾ ਕਿ ਅੱਜ ਮੇਰੇ ਪੇਟ 'ਚ ਦਰਦ ਹੈ, ਮੈਂ ਸਕੂਲ ਨਹੀਂ ਜਾਣਾ। ਤੇ ਅਕਸਰ ਮਾਵਾਂ ਇਸ ਗੱਲ ਨੂੰ ਬਖੂਬੀ ਸਮਝ ਜਾਂਦੀਆਂ ਨੇ ਕਿ ਇਹਨੇ ਸਕੂਲ ਦਾ ਕੰਮ ਪੂਰਾ ਨਹੀਂ ਕੀਤਾ। ਇੱਕ ਹੁੰਦੀ ਹੈ ਨਾ ਫੀਲਿੰਗ, ਬਟਰਫਲਾਈਜ਼ ਇਨ ਸਟਮਕ, ਜਦੋਂ ਅਜੀਬ ਜਿਹਾ ਕੁਛ ਹੁੰਦਾ ਹੈ ਪੇਪਰ ਤੋਂ ਪਹਿਲਾਂ, ਉਹ ਵੀ ਇੱਕ ਡਰ ਹੈ। ਸੋ ਡਰ ਦੀਆਂ ਬਹੁਤ ਸਾਰੀਆਂ ਕਿਸਮਾਂ ਹਨ, ਔਰ ਡਰ ਦੀ ਇੰਟੈਂਸਿਟੀ ਕਿ ਤੁਹਾਨੂੰ ਡਰ ਕਿੰਨਾ ਮਹਿਸੂਸ ਹੋ ਰਿਹਾ ਹੈ ਇਹ ਡਿਪੈਂਡ ਕਰਦੀ ਹੈ ਤੁਹਾਡੇ ਸ਼ਖਸੀਅਤ 'ਤੇ। ਤੁਸੀਂ ਕਿੰਨੇ ਬੁਲੰਦ ਸ਼ਖਸੀਅਤ ਦੇ ਮਾਲਕ ਹੋ, ਤੁਹਾਡੇ ਅੰਦਰ ਕਿੰਨੀ ਕੁ ਦਲੇਰੀ ਹੈ, ਕਿੰਨੀ ਕੁ ਹਿੰਮਤ ਹੈ, ਤੁਸੀਂ ਕਿੰਨਾ ਕੁ ਸਿਚੁਏਸ਼ਨ ਦਾ ਸਾਹਮਣਾ ਕਰਨ ਦੀ ਕਾਮਯਾਬੀ ਰੱਖਦੇ ਹੋ, ਕਿਸ ਹੱਦ ਤੱਕ ਤੁਸੀਂ ਸਿਚੁਏਸ਼ਨ ਦਾ ਸਾਹਮਣਾ ਕਰਨ ਲਈ ਤਿਆਰ ਰਹਿੰਦੇ ਹੋ। ਬੇਟੇ ਇਸ ਦੇ ਵਿੱਚ ਬਹੁਤ ਸਾਰੇ ਫੈਕਟਰਸ ਹਨ। ਸਭ ਤੋਂ ਪਹਿਲਾ ਫੈਕਟਰ ਹੈ ਤੁਹਾਡੇ ਘਰ ਦਾ ਮਾਹੌਲ। ਜੇ ਘਰ ਦੇ ਵਿੱਚ ਬੱਚੇ ਨੂੰ ਹਰ ਵੇਲੇ ਡਰਾਇਆ ਧਮਕਾਇਆ ਜਾਂਦਾ ਹੈ ਤਾਂ ਉਸਦੀ ਸ਼ਖਸੀਅਤ ਕਦੀ ਵੀ ਡਿਵੈਲਪ ਨਹੀਂ ਹੋ ਪਾਉਂਦੀ, ਉਹ ਕਦੀ ਵੀ ਨਿਡਰ ਨਹੀਂ ਹੋ ਸਕਦਾ। ਨਿਡਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਕਿਸੇ ਤੋਂ ਨਾ ਡਰਨਾ, ਗਲਤ ਗੱਲ ਲਈ ਡਰਨਾ ਜਾਇਜ਼ ਹੈ ਪਰ ਬਿਨਾਂ ਵਜ੍ਹਾ ਤੋਂ ਡਰਨਾ ਜਾਇਜ਼ ਨਹੀਂ। ਸਾਨੂੰ ਉਸ ਗੱਲ 'ਤੇ ਜ਼ਰੂਰ ਡਰਨਾ ਚਾਹੀਦਾ ਹੈ ਜਿੱਥੇ ਅਸੀਂ ਕੋਈ ਗਲਤੀ ਕੀਤੀ ਹੈ ਜਾਂ ਜਿੱਥੇ ਅਸੀਂ ਕੋਈ ਅਜਿਹਾ ਕੰਮ ਕਰ ਦਿੱਤਾ ਹੈ ਜਿਹੜਾ ਕਿ ਸਹੀ ਨਹੀਂ ਹੈ, ਜਿਹੜਾ ਕਿ ਉਚਿਤ ਨਹੀਂ ਹੈ, ਉੱਥੇ ਡਰ ਜਾਣਾ ਉਚਿਤ ਹੈ। ਪਰ ਇਹੋ ਜਿਹੀ ਜਗ੍ਹਾ 'ਤੇ ਡਰਨਾ ਜਿੱਥੇ ਅਸੀਂ ਸਹੀ ਹਾਂ, ਆਪਣੀ ਸਹੀ ਗੱਲ ਨੂੰ ਸਾਹਮਣੇ ਰੱਖਦੇ ਹੋਏ ਵੀ ਡਰਨਾ, ਇਹ ਉਚਿਤ ਨਹੀਂ ਹੈ। ਡਰ ਇੱਕ ਬੇਸਿਕ ਭਾਵਨਾ ਹੈ, ਡਰ ਜ਼ਿੰਦਗੀ ਦਾ ਇੱਕ ਬੇਸਿਕ ਇਮੋਸ਼ਨ ਹੈ। ਸਾਨੂੰ ਪੇਪਰਾਂ ਦੇ ਵਿੱਚ ਪਾਸ ਨਾ ਹੋਣ ਦਾ ਹੀ ਬੜਾ ਡਰ ਹੁੰਦਾ ਹੈ ਕਿਉਂਕਿ ਕਈ ਵਾਰ ਸਾਡੀਆਂ ਆਪਣੇ ਤੋਂ ਉਮੀਦਾਂ ਬਹੁਤ ਜ਼ਿਆਦਾ ਹੁੰਦੀਆਂ ਹਨ। ਹਰ ਬੱਚਾ ਆਪਣੇ ਮਾਨਸਿਕ ਪੱਧਰ ਨੂੰ ਨਹੀਂ ਸਮਝਦਾ ਅਤੇ ਕਈ ਵਾਰ ਪੇਰੈਂਟਸ ਦੀ ਐਕਸਪੈਕਟੇਸ਼ਨ ਵੀ ਬਹੁਤ ਜ਼ਿਆਦਾ ਹੁੰਦੀ ਹੈ ਕਿ ਸਾਡਾ ਬੱਚਾ ਬਹੁਤ ਐਕਸੈਲ ਕਰੇ, ਅਬਵ 90%, ਬਿਕੋਜ਼ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਸਿਰਫ ਪਰਸੈਂਟੇਜ ਹੀ ਕਾਊਂਟ ਹੁੰਦੀ ਹੈ ਜਾਂ ਪਰਸੈਂਟਾਈਲ ਹੀ ਕਾਊਂਟ ਹੁੰਦਾ ਹੈ, ਬੱਚੇ ਦੀਆਂ ਬਾਕੀ ਕਾਬਲੀਅਤਾਂ ਵੱਲ ਧਿਆਨ ਦਿੱਤਾ ਹੀ ਨਹੀਂ ਜਾਂਦਾ। ਸ਼ਾਇਦ ਇਸੇ ਕਰਕੇ ਵਿਭਾਗ ਨੇ ਇਹ ਮਹਿਸੂਸ ਕੀਤਾ ਕਿ ਇੱਕ ਅਜਿਹਾ ਵਿਸ਼ਾ ਲਾਗੂ ਕੀਤਾ ਜਾਏ ਜਿਹੜਾ ਬੱਚਿਆਂ ਦੇ ਡਰ ਨੂੰ ਦੂਰ ਕਰੇ, ਜਿਹੜਾ ਬੱਚਿਆਂ ਨੂੰ ਆਪਣੇ ਆਪ ਨੂੰ ਪਛਾਣਨ ਦੇ ਵਿੱਚ ਮਦਦ ਕਰੇ। ਇਸ ਟੌਪਿਕ ਨੂੰ ਡਿਸਕਸ ਕਰਨ ਦਾ ਮਤਲਬ ਵੀ ਇਹੀ ਹੈ, ਇਹਦਾ ਮੇਨ ਮੰਤਵ ਵੀ ਇਹੀ ਹੈ ਕਿ ਤੁਸੀਂ ਆਪਣੇ ਆਪ ਨੂੰ ਸਮਝ ਸਕੋ ਅਤੇ ਹਰ ਉਸ ਡਰ ਤੋਂ ਨਿਜਾਤ ਪਾ ਸਕੋ ਜਿਹੜਾ ਕਿ ਤੁਹਾਡੇ ਲਈ ਜ਼ਰੂਰੀ ਨਹੀਂ ਹੈ, ਜਿਹੜਾ ਕਿ ਤੁਹਾਡੇ ਲਈ ਉਚਿਤ ਨਹੀਂ ਹੈ, ਜਿਸ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ। ਅਸੀਂ ਨਜਾਇਜ਼ ਹੀ ਡਰੀ ਜਾਂਦੇ ਹਾਂ। ਡਰੋ, ਜ਼ਰੂਰ ਡਰੋ, ਪਰ ਉਸ ਚੀਜ਼ ਤੋਂ ਜਿਸ ਚੀਜ਼ ਤੋਂ ਡਰਨ ਦੀ ਲੋੜ ਹੈ, ਜਿਸ ਚੀਜ਼ ਤੋਂ ਡਰਨ ਦੀ ਕੋਈ ਲੋੜ ਹੀ ਨਹੀਂ ਹੈ, ਉੱਥੇ ਕਿਉਂ ਡਰਨਾ। ਔਰ ਬਹੁਤ ਵਾਰੀ ਕੀ ਹੁੰਦਾ ਹੈ, ਡਰ ਸਾਡੀ ਪਰਫੋਰਮੈਂਸ ਨੂੰ ਹੈਂਪਰ ਕਰਦਾ ਹੈ, ਸਾਡੀ ਜਿਹੜੀ ਪਰਫੋਰਮੈਂਸ ਹੁੰਦੀ ਹੈ, ਸਾਡੀ ਕਾਰਗੁਜ਼ਾਰੀ ਹੁੰਦੀ ਹੈ, ਉਸ 'ਤੇ ਅਸਰ ਪਾਉਂਦਾ ਹੈ। ਕਿਉਂਕਿ ਬੱਚੇ ਕੋਈ ਵੀ ਕੰਮ ਜਦੋਂ ਅਸੀਂ ਸ਼ੁਰੂ ਕਰਦੇ ਹਾਂ, ਜੇ ਅਸੀਂ ਪਹਿਲਾਂ ਹੀ ਮਨ ਦੇ ਵਿੱਚ ਡਰ ਲੈ ਕੇ ਕਰਾਂਗੇ ਤਾਂ ਉਹ ਕੰਮ ਕਦੀ ਅਸੀਂ ਆਪਣਾ 100% ਦੇ ਕੇ ਨਹੀਂ ਕਰ ਪਾਵਾਂਗੇ, ਕਿਉਂਕਿ ਡਰ ਤਾਂ ਪਹਿਲਾਂ ਹੀ ਮਨ ਦੇ ਵਿੱਚ ਆ ਗਿਆ। ਅਸੀਂ ਕਰਨਾ ਕੀ ਹੈ, ਆਪਣਾ 100% ਦੇਣਾ ਹੈ, ਬਿਨਾਂ ਡਰੇ ਕੰਮ ਕਰਨਾ ਹੈ, ਨਿਡਰਤਾ ਨਾਲ ਕੰਮ ਕਰਨਾ ਹੈ, ਆਪਣੇ ਆਪ 'ਤੇ ਵਿਸ਼ਵਾਸ ਰੱਖ ਕੇ ਕੰਮ ਕਰਨਾ ਹੈ। ਇਹ ਬਹੁਤ ਜ਼ਰੂਰੀ ਹੈ ਡਰ ਤੋਂ ਛੁਟਕਾਰਾ ਪਾਉਣ ਲਈ ਕਿ ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੋਵੇ। ਇੱਕ ਬੜਾ ਮਸ਼ਹੂਰ ਡਾਇਲੋਗ ਹੈ ਫਿਲਮ ਦਾ, ਡਰ ਗਿਆ ਸਮਝੋ ਮਰ ਗਿਆ। ਬਿਲਕੁਲ ਸੱਚ ਹੈ, ਜਿਸ ਕੰਮ ਨੂੰ ਤੁਸੀਂ ਸ਼ੁਰੂ ਹੀ ਡਰ ਨਾਲ ਕਰਦੇ ਹੋ, ਜਿਸ ਕੰਮ ਦੀ ਸ਼ੁਰੂਆਤ ਦੇ ਵਿੱਚ ਤੁਹਾਡੇ ਮਨ ਵਿੱਚ ਇਹ ਡਰ ਹੈ ਕਿ ਇਹ ਕੰਮ ਮੇਰੇ ਤੋਂ ਹੋਏਗਾ ਕਿ ਨਹੀਂ ਹੋਏਗਾ, ਤੁਹਾਡੇ ਮਨ ਦੇ ਉੱਤੇ ਡਰ ਹਾਵੀ ਹੋ ਗਿਆ, ਹੁਣ ਤੁਸੀਂ ਆਪਣਾ 100% ਉਸ ਕੰਮ ਨੂੰ ਨਹੀਂ ਦੇ ਸਕਦੇ, ਕਿਤੇ ਨਾ ਕਿਤੇ ਐਟ ਦ ਬੈਕ ਆਫ ਯੂਰ ਮਾਇੰਡ ਤੁਹਾਡੇ ਮਨ ਦੇ ਵਿੱਚ ਇੱਕ ਫੀਅਰ ਹੈ ਕਿ ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ। ਪਰ ਜੇ ਤੁਸੀਂ ਕੌਨਫੀਡੈਂਸ ਦੇ ਨਾਲ ਇਹ ਕੰਮ ਕਰਦੇ ਹੋ ਕਿ ਇਹ ਕੰਮ ਹੋਏਗਾ ਔਰ ਮੈਂ ਇਹ ਕੰਮ ਕਿਉਂ ਨਹੀਂ ਕਰ ਸਕਦਾ, ਤਾਂ ਮਤਲਬ ਹੀ ਨਹੀਂ ਹੈ ਕਿ ਤੁਸੀਂ ਕਦੀ ਨਾਕਾਮਯਾਬ ਹੋ ਜਾਓ। ਸੋ ਡਰ ਸਭ ਤੋਂ ਜ਼ਿਆਦਾ ਨੁਕਸਾਨ ਕਿਸ ਚੀਜ਼ ਦਾ ਕਰਦਾ ਹੈ, ਡਰ ਤੁਹਾਡੇ ਕੌਨਫੀਡੈਂਸ ਨੂੰ ਮਾਰ ਦਿੰਦਾ ਹੈ, ਤੁਹਾਡੇ ਅੰਦਰ ਦੇ ਸਵੈ ਵਿਸ਼ਵਾਸ ਨੂੰ, ਤੁਹਾਡੇ ਆਤਮ ਵਿਸ਼ਵਾਸ ਨੂੰ, ਤੁਹਾਡੇ ਆਪਣੇ ਆਪ ਉੱਤੇ ਭਰੋਸੇ ਨੂੰ ਡਰ ਖਤਮ ਕਰ ਦਿੰਦਾ ਹੈ।
डर तुहाडे मन की एक भावना है, इस गल नूं बहुत चंगी तरह समझ लेना है। बहुत सारे बच्चे कहिंदे ने सानूं मैथ्स नहीं आउंदा, सानूं समझ नहीं आउंदा, कुछ नहीं है। टीचर अक्सर कहिंदे ने कुछ नहीं है बेटा, तुहाडे मन दे विच इक हऊआ है। हऊआ की है? डर। ठीक है ना, आपां पहले ही सोच लैंदे आ कि यह बहुत मुश्किल है, यह मेरे तो नहीं होना, मैं ये नहीं कर सकता, तो 100% श्योर तुसीं वो कर ही नहीं सकोगे। पर जो तुसीं ये सोच रहे हो कि इदा किदा नहीं होएगा, जे मेरे फ्रेंड तो हो सकता है तो वाई नॉट मी, इफ ही कैन डू इट वाई नॉट मी, आई विल मेक इट। ये चीज तुहानूं कामयाब बनाउंदी है। डर ते कॉन्फिडेंस दोनों अपोजिट्स ने, जिथे कॉन्फिडेंस आएगा उथे डर कदी नहीं रहेगा। आपां पहलां गल कीती है अलग अलग तरह के डर की, बहुत किस्म के डर होंदे हन। देखो बच्चे, जिंदगी दे विच कुछ घटनावां अजिहियां वापरदियां हन जो साडी शख्सियत नूं किते दबा दिंदियां हन। कई बार बचपन दे विच घर दे माहौल ही अजे हुंदे हन, कोई पेरेंट्स दा मैरिटल डिसकॉर्ड हुंदा है, कुछ प्रॉब्लम्स हुंदियां हन, या सिंगल पेरेंट फैमिली हुंदी है, ठीक है ना, या तुसीं मम्मा नाल रह रहे हो या पापा नाल रह रहे हो, तुहाडे मन दे विच इक डर है, ठीक है। और जिवें अजकल समाज साडा चल रहा है, उस विच तां बहुत तरहां दे डर साडे मन विच बिठाए जांदे हन। अक्सर इह कहा जांदा है, ਸਾਡੇ ਬਜ਼ੁਰਗ ਇੱਕ ਜਨਰਲ ਜੀ ਗੱਲ ਕਹਿ ਦਿੰਦੇ ਨੇ ਕਿ ਜ਼ਮਾਨਾ ਬਹੁਤ ਮਾੜਾ ਹੈ ਅਤੇ ਸਾਡੇ ਮਨ ਦੇ ਵਿੱਚ ਇੱਕ ਡਰ ਨੂੰ ਬਿਠਾ ਦਿੰਦੇ ਹਨ। ਸਾਈਕੋਲੋਜੀ ਤਾਂ ਇਹ ਕਹਿੰਦੀ ਹੈ ਕਿ ਛੋਟੇ ਬੱਚੇ ਨੂੰ ਕਦੀ ਵੀ ਡਰਾਉਣਾ ਨਹੀਂ ਚਾਹੀਦਾ। ਉਹਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਮਾਊ ਆਏਗਾ ਤੈਨੂੰ ਖਾ ਜਾਏਗਾ, ਸ਼ੇਰ ਤੈਨੂੰ ਚੱਕ ਕੇ ਲੈ ਜਾਏਗਾ। ਇਹ ਚੀਜ਼ਾਂ ਸਾਡੇ ਮਨ ਦੇ ਅੰਦਰ ਡਰ ਬਿਠਾਉਂਦੀਆਂ ਨੇ ਅਤੇ ਬੈਠਦੇ ਬੈਠਦੇ ਉਹ ਡਰ ਇੰਨਾ ਗਹਿਰਾ ਬੈਠ ਜਾਂਦਾ ਕਿ ਉਸਨੂੰ ਕੱਢਣਾ ਮੁਸ਼ਕਿਲ ਹੋ ਜਾਂਦਾ। ਤੁਸੀਂ ਦੇਖੋ, ਆਪਾਂ ਇੱਕ ਸਟੋਰੀ ਪੜ੍ਹਦੇ ਹਾਂ ਪੇਮੀ ਦੇ ਨਿਆਣੇ, ਪੰਜਾਬੀ ਦੇ ਵਿੱਚ ਤੁਸੀਂ ਪੜ੍ਹੀ ਹੈ। ਉਸ ਦੇ ਵਿੱਚ ਕੀ ਹੈ, ਉਹ ਬੱਚੇ ਪਹਿਲਾਂ ਉਸ ਡੋਗੀ ਤੋਂ ਡਰਦੇ ਨੇ ਅਤੇ ਫਿਰ ਉਹ ਕਹਿੰਦੇ ਆ ਕਿ ਅਸੀਂ ਕਵਾਂਗੇ ਅਸੀਂ ਤਾਂ ਪੇਮੀ ਦੇ ਨਿਆਣੇ ਹਾਂ। ਹੁਣ ਇਹ ਕੀ ਹੈ, ਦਿਸ ਇਜ਼ ਕੌਨਫੀਡੈਂਸ, ਸੈਲਫ ਕੌਨਫੀਡੈਂਸ ਹੈ ਉਹਨਾਂ ਦਾ, ਅਤੇ ਉਹ ਆਰਾਮ ਨਾਲ ਉਸ ਜਗ੍ਹਾ ਤੋਂ ਨਿਕਲ ਜਾਂਦੇ ਨੇ। ਲੋੜ ਕੀ ਹੈ ਸਾਨੂੰ, ਆਪਣੇ ਡਰ ਤੋਂ ਉੱਪਰ ਉੱਠਣ ਦੀ। ਪਰ ਇਹ ਕਿਵੇਂ ਸੰਭਵ ਹੈ? ਇਹ ਇੰਨਾ ਆਸਾਨ ਨਹੀਂ ਹੈ ਜਿੰਨਾ ਕਹਿਣ ਵਿੱਚ ਲੱਗਦਾ ਹੈ। ਮੈਂ ਵੀ ਇਸ ਗੱਲ ਨੂੰ ਸਮਝਦੀ ਹਾਂ ਕਿ ਮੇਰੇ ਸਿਰਫ ਕਹਿ ਦੇਣ ਨਾਲ ਤੁਹਾਡਾ ਉਸ ਡਰ ਵਿੱਚੋਂ ਨਿਕਲਣਾ ਮੁਸ਼ਕਿਲ ਹੈ। ਇਸ ਲਈ ਟੀਚਰਸ ਨੂੰ, ਪੇਰੈਂਟਸ ਨੂੰ, ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ ਇੱਕ ਭੈ ਮੁਕਤ ਵਾਤਾਵਰਣ ਦੇ ਵਿੱਚ ਰਹਿਣ ਲਈ। ਕਲਾਸ ਦੇ ਵਿੱਚ ਬੱਚੇ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ ਕਿ ਬੱਚਾ ਜੋ ਵੀ ਸਵਾਲ ਉਸਦੇ ਮਨ ਵਿੱਚ ਆਉਂਦਾ ਹੈ, ਬਿਕੋਜ਼ ਬੱਚਾ ਹੈ, ਕਿਉਰਿਓਸਿਟੀ ਤਾਂ ਹੋਏਗੀ ਹੀ, ਔਰ ਜ਼ਰੂਰੀ ਨਹੀਂ ਹੈ ਕਿ ਉਹ ਸਹੀ ਸਵਾਲ ਹੀ ਪੁੱਛੇਗਾ, ਉਹ ਗਲਤ ਵੀ ਪੁੱਛ ਸਕਦਾ ਹੈ। ਬਟ ਬੱਚੇ ਦੇ ਅੰਦਰ ਇੰਨਾ ਕੌਨਫੀਡੈਂਸ ਅਸੀਂ ਡਿਵੈਲਪ ਕਰਨਾ ਹੈ ਕਿ ਜੋ ਵੀ ਉਹਦੇ ਮਨ ਦੇ ਵਿੱਚ ਆ ਰਿਹਾ ਹੈ ਉਹ ਸਾਨੂੰ ਪੁੱਛੇ, ਬੇਹਿਚਕ ਪੁੱਛੇ। ਕਿਉਂਕਿ ਸਕੂਲ ਹੀ ਇੱਕ ਅਜਿਹੀ ਜਗ੍ਹਾ ਹੈ ਜਿਸ ਨੇ ਤੁਹਾਨੂੰ ਇੱਕ ਵਧੀਆ ਮਨੁੱਖ ਬਣਾ ਕੇ ਬਾਹਰ ਭੇਜਣਾ ਹੈ। ਸਕੂਲ ਦੀ ਬਿਲਡਿੰਗ 'ਚੋਂ ਬਾਹਰ ਨਿਕਲਣ ਤੱਕ ਤੁਹਾਡੇ ਅੰਦਰ ਬਹੁਤ ਸਾਰੀਆਂ ਚੇਂਜਸ ਆ ਜਾਂਦੀਆਂ ਹਨ। ਸਕੂਲ ਦੀ ਬਿਲਡਿੰਗ 'ਚੋਂ ਨਿਕਲਣ ਤੋਂ ਮੇਰਾ ਮਤਲਬ ਇਹ ਨਹੀਂ ਕਿ ਸਵੇਰੇ ਸਕੂਲ ਆਏ ਅਤੇ ਸ਼ਾਮ ਨੂੰ ਚਲੇ ਗਏ। ਨੋ, ਵੰਸ ਯੂ ਜੁਆਇਨ ਦ ਸਕੂਲ ਇਨ ਯੂਅਰ ਪ੍ਰੈਪਰੇਟਰੀ ਕਲਾਸਿਸ ਪ੍ਰੀ ਪ੍ਰਾਇਮਰੀ ਐਂਡ ਵੰਸ ਯੂ ਗੋ ਆਊਟ ਆਫ ਦ ਸਕੂਲ ਆਫਟਰ 12th, ਇਹਨਾਂ 10-12 ਸਾਲ ਦੇ ਵਕਫੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹਨ ਜਿਹੜੀਆਂ ਅਸੀਂ ਸਿੱਖਦੇ ਹਾਂ। ਔਰ ਮੈਂ ਇਹ ਕਹਿੰਦੀ ਹਾਂ ਕਿ ਜੇ ਅਧਿਆਪਕ ਬੱਚੇ ਦੇ ਮਨ 'ਚੋਂ ਡਰ ਕੱਢ ਦਿੰਦਾ ਹੈ ਤਾਂ ਉਹ ਬੱਚਾ ਜ਼ਿੰਦਗੀ 'ਚ ਕਦੀ ਮਾਰ ਨਹੀਂ ਖਾ ਸਕਦਾ। ਕਾਬਲੀਅਤ ਸਭ ਦੀ ਹੁੰਦੀ ਹੈ, ਸਿਰਫ ਉਹਨੂੰ ਪਛਾਣਨ ਦੀ ਲੋੜ ਹੈ। ਬੱਚੇ ਅਲੱਗ ਅਲੱਗ ਤਰ੍ਹਾਂ ਦੇ ਡਰ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ, ਇਕੱਲੇ ਰਹਿ ਜਾਣ ਦਾ ਡਰ ਬਹੁਤ ਵੱਡਾ ਡਰ ਹੈ। ਆਪਾਂ ਕਿਸੇ ਨੂੰ ਕਹਿੰਦੇ ਹਾਂ ਕਿ ਤੂੰ ਇਕੱਲਾ ਹੈ, ਘਬਰਾ ਨਾ, ਆਪਣਾ ਤਾਂ ਕਹਿ ਕੇ ਸੱਜ ਜਾਂਦਾ ਹੈ, ਪਰ ਉਸਨੇ ਉਹਦੇ ਵਿੱਚੋਂ ਕਿਵੇਂ ਨਿਕਲਣਾ ਹੈ ਅਤੇ ਅਸੀਂ ਉਸਦੀ ਕਿਵੇਂ ਹੈਲਪ ਕਰਨੀ ਹੈ ਇਹ ਅਸੀਂ ਨਹੀਂ ਜਾਣਦੇ। ਅਸੀਂ ਉਸਨੂੰ ਇਹ ਸਾਬਤ ਕਰਨਾ ਹੈ ਉਸ ਬੱਚੇ ਨੂੰ ਕਿ ਅਸੀਂ ਤੇਰੇ ਨਾਲ ਹਾਂ, ਅਸੀਂ ਹਰ ਵੇਲੇ ਤੇਰੀ ਮਦਦ ਲਈ ਤੇਰੇ ਨਾਲ ਹਾਂ, ਵੇਲੇ ਕੁ ਵੇਲੇ ਜਿਸ ਵੇਲੇ ਤੈਨੂੰ ਲੋੜ ਪਵੇ ਤੂੰ ਸਾਨੂੰ ਕਹਿ ਸਕਦਾ ਹੈ। ਮੈਂ ਵੈਸਟਰਨ ਵਰਲਡ ਦੀ ਇੱਕ ਗੱਲ ਤੋਂ ਬਹੁਤ ਮੁਤਾਸਿਰ ਹਾਂ, ਉਹ ਇਹ ਕਹਿੰਦੇ ਨੇ ਆਈ ਐਮ ਜਸਟ ਅ ਫੋਨ ਕਾਲ ਅਵੇ, ਕਿ ਮੈਂ ਤੁਹਾਡੇ ਤੋਂ ਦੂਰ ਨਹੀਂ ਹਾਂ, ਬਸ ਇੱਕ ਫੋਨ ਕਰਨ ਦੀ ਦੇਰ ਹੈ, ਮੈਂ ਉਸੇ ਵੇਲੇ ਹਾਜ਼ਰ ਹੋ ਜਾਵਾਂਗਾ। ਦੋਸਤੀ ਵੀ ਇਹੀ ਹੁੰਦੀ ਹੈ, ਤੁਸੀਂ ਆਪਣੇ ਫਰੈਂਡਸ ਲਈ ਹਮੇਸ਼ਾ ਹਾਜ਼ਰ ਰਹੋ, ਕਿਉਂਕਿ ਕਈ ਘਰੇਲੂ ਪ੍ਰੋਬਲਮਸ ਇਹੋ ਜਿਹੀਆਂ ਹੁੰਦੀਆਂ ਹਨ ਜਿਹੜੀਆਂ ਬੱਚਿਆਂ ਦੇ ਅੰਦਰ ਇੱਕ ਸਹਿਮ ਪੈਦਾ ਕਰ ਦਿੰਦੀਆਂ ਹਨ, ਇੱਕ ਅਜਿਹਾ ਭਾਵ ਪੈਦਾ ਕਰ ਦਿੰਦੀਆਂ ਹਨ ਜਿਸ ਵਿੱਚੋਂ ਬੱਚਾ ਚਾਹ ਕੇ ਵੀ ਨਹੀਂ ਨਿਕਲ ਸਕਦਾ। ਉਹਨੂੰ ਕੋਈ ਸਹਾਰਾ ਚਾਹੀਦਾ ਹੁੰਦਾ ਹੈ, ਔਰ ਉਸ ਬੱਚੇ ਦਾ ਸਹਾਰਾ ਉਸਦਾ ਅਧਿਆਪਕ, ਉਸਦੇ ਦੋਸਤ ਬਣ ਸਕਦੇ ਹਨ। ਕਿਵੇਂ ਬੱਚੇ ਦੇ ਮਨ 'ਚੋਂ ਡਰ ਕੱਢਿਆ ਜਾ ਸਕਦਾ ਹੈ? ਸਭ ਤੋਂ ਪਹਿਲਾਂ ਫਰੈਂਡਸ,
ਜਿਹੜੇ ਇਹ ਨੋਟਿਸ ਕਰਦੇ ਹਨ ਕਿ ਇਹ ਬੱਚਾ ਚੁੱਪ ਰਹਿੰਦਾ ਹੈ, ਇਹ ਬੱਚਾ ਬੋਲਦਾ ਨਹੀਂ ਹੈ, ਇਹ ਸਹਿਮ ਜਾਂਦਾ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਦੋਸਤ ਨੂੰ ਸਮਝਾਈਏ, ਉਹਦੇ ਮਨ ਦੇ ਵਿੱਚੋਂ ਇਹ ਡਰ ਕੱਢੀਏ, ਉਹਨੂੰ ਹੌਲੀ ਹੌਲੀ ਰੋਜ਼ਾਨਾ ਇਸ ਗੱਲ ਲਈ ਤਿਆਰ ਕਰੀਏ ਕਿ ਡਰਨ ਦੀ ਜ਼ਰੂਰਤ ਨਹੀਂ, ਤੂੰ ਖੜਾ ਹੋ ਕੇ ਪ੍ਰਸ਼ਨ ਦਾ ਉੱਤਰ ਦੇ, ਜਿੱਥੇ ਭੁੱਲੇਗਾ ਮੈਂ ਤੈਨੂੰ ਦੱਸ ਦੂੰਗਾ। ਟੀਚਰ ਨੂੰ ਚਾਹੀਦਾ ਹੈ ਕਿ ਬੱਚੇ ਨੂੰ ਹੌਸਲਾ ਦੇ ਕਿ ਨਹੀਂ ਬੇਟਾ ਡਰਨਾ ਨਹੀਂ ਹੈ, ਬਿਲਕੁਲ ਨਹੀਂ ਡਰਨਾ, ਕੋਸ਼ਿਸ਼ ਕਰੋ, ਕੋਸ਼ਿਸ਼ ਹੀ ਕਾਮਯਾਬ ਹੁੰਦੀ ਹੈ, ਤੁਸੀਂ ਐਫਰਟ ਕਰਦੇ ਰਹਿਣਾ ਹੈ, ਕੰਟੀਨਿਊਸਲੀ ਐਫਰਟ, ਪਰਸਿਸਟੈਂਸ ਅਲੋਨ ਇਜ਼ ਓਮਨੀਪੋਟੈਂਟ। ਸਿਰਫ ਇੱਕ ਲਗਾਤਾਰਤਾ ਜਿਹੜੀ ਹੈ ਉਹ ਜ਼ਿੰਦਗੀ ਨੂੰ ਚੱਲਦਾ ਰੱਖਦੀ ਹੈ। ਡਰ ਕੀ ਹੈ? ਮਨ ਦੀ ਇੱਕ ਅਵਸਥਾ। ਕੌਨਫੀਡੈਂਸ ਕੀ ਹੈ? ਮਨ ਦੀ ਇੱਕ ਅਵਸਥਾ। ਆਪਾਂ ਕਰਨਾ ਕੀ ਹੈ? ਇੱਕ ਅਵਸਥਾ ਤੋਂ ਦੂਜੀ ਅਵਸਥਾ ਵਿੱਚ ਬਦਲਣਾ ਹੈ, ਬਹੁਤ ਜ਼ਿਆਦਾ ਮੁਸ਼ਕਿਲ ਕੰਮ ਨਹੀਂ ਹੈ। ਜਿਵੇਂ ਬਰਫ਼ ਨੂੰ ਥੋੜ੍ਹਾ ਜਿਹਾ ਸੇਕ ਦੇਣ ਨਾਲ ਉਹ ਪਿਘਲ ਜਾਂਦੀ ਹੈ, ਠੀਕ ਇਸੇ ਤਰ੍ਹਾਂ ਡਰ ਨੂੰ ਥੋੜ੍ਹਾ ਜਿਹਾ ਤਰੀਕੇ ਨਾਲ ਸੰਭਾਲਣ ਨਾਲ ਉਹ ਕੌਨਫੀਡੈਂਸ ਬਦਲ ਜਾਂਦਾ ਹੈ। ਪ੍ਰੋਬਲਮ ਕਿੱਥੇ ਹੈ? ਜਦੋਂ ਅਸੀਂ ਆਪਣੇ ਡਰ ਨੂੰ ਕਿਸੇ ਨਾਲ ਸ਼ੇਅਰ ਨਹੀਂ ਕਰਦੇ। ਬੇਟਾ ਤੁਹਾਡੇ ਮਨ ਦੇ ਵਿੱਚ ਅਗਰ ਕੋਈ ਵੀ ਡਰ ਹੈ, ਕੋਈ ਵੀ ਅਹਿਸਾਸ ਅਜਿਹਾ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਸ 'ਚੋਂ ਮੈਂ ਬਾਹਰ ਨਹੀਂ ਨਿਕਲ ਸਕਦਾ, ਜਾਂ ਮੈਨੂੰ ਕਲਾਸ ਦੇ ਵਿੱਚ ਖੜ੍ਹੇ ਹੋ ਕੇ ਕੋਈ ਕੁਸ਼ਚਨ ਪੁੱਛਣ ਲੱਗੇ ਡਰ ਲੱਗਦਾ ਹੈ। ਅਕਸਰ ਇੱਦਾਂ ਹੁੰਦਾ ਹੈ, ਸਾਨੂੰ ਕੋਈ ਕੁਸ਼ਚਨ ਸਮਝ ਨਹੀਂ ਆਉਂਦਾ, ਪਰ ਅਸੀਂ ਡਰਦੇ ਹੋਏ ਹੀ ਨਹੀਂ ਪੁੱਛਦੇ। ਔਰ ਕੁਛ ਬੱਚੇ ਇਹੋ ਜਿਹੇ ਹੁੰਦੇ ਜਿਹੜੇ ਫਟ ਦੇ ਨਹੀਂ ਖੜ੍ਹੇ ਹੋ ਕੇ ਪੁੱਛ ਲੈਂਦੇ ਕਿ ਮੈਡਮ ਇਹਦਾ ਆਂਸਰ ਦੱਸੋ ਜੀ, ਠੀਕ ਹੈ ਨਾ। ਆਪਾਂ ਸਕੂਲ ਦੇ ਵਿੱਚ 6 ਘੰਟੇ ਬਿਤਾਉਂਦੇ ਹਾਂ, ਸਕੂਲ ਆਪਣਾ ਦੂਸਰਾ ਘਰ ਹੈ, ਅਧਿਆਪਕ ਆਪਣੇ ਮਾਂ ਬਾਪ ਹਨ, ਫਿਰ ਡਰ ਕਿਸ ਗੱਲ ਦਾ? ਆਰਾਮ ਨਾਲ ਪੁੱਛੋ, ਕੌਨਫੀਡੈਂਸ ਨਾਲ ਪੁੱਛੋ। ਆਪਣੇ ਆਪ ਲਈ ਇੱਕ ਚੀਜ਼ ਬੱਚੇ ਸੋਚ ਲਓ, ਅਜਿਹਾ ਕੋਈ ਵੀ ਕੰਮ ਨਹੀਂ ਹੈ ਜੋ ਤੁਸੀਂ ਨਹੀਂ ਕਰ ਸਕਦੇ। ਨਥਿੰਗ ਇਜ਼ ਇੰਪੋਸੀਬਲ ਵੈਨ ਯੂ ਨੋ ਹਾਊ। ਜਦੋਂ ਤੁਹਾਨੂੰ ਪਤਾ ਹੋਵੇ ਕਿ ਕਿਸੇ ਕੰਮ ਨੂੰ ਕਿਵੇਂ ਕਰਨਾ ਹੈ, ਤਾਂ ਕੋਈ ਵੀ ਕੰਮ ਨਾਮੁਮਕਿਨ ਨਹੀਂ ਹੁੰਦਾ, ਹੋ ਹੀ ਨਹੀਂ ਸਕਦਾ, ਠੀਕ ਹੈ ਨਾ। ਕਿਉਂਕਿ ਸਾਨੂੰ ਪਤਾ ਹੈ ਉਹ ਕਿਵੇਂ ਕਰਨਾ ਹੈ, ਅਸੀਂ ਉਸਦਾ ਕੋਈ ਨਾ ਕੋਈ ਤਰੀਕਾ ਲੱਭ ਲੈਂਦੇ ਹਾਂ। ਇਸਦੀ ਇੱਕ ਮਿਸਾਲ ਦਿੰਦੀ ਹਾਂ, ਕੀੜੀ, ਚੀਂਟੀ, ਸਮਝ ਰਹੇ ਨਾ, ਛੋਟੀ ਜਿਹੀ ਚੀਂਟੀ, ਜਦੋਂ ਉਹ ਇੱਕ ਦਾਣਾ ਲੈ ਕੇ ਚੱਲਦੀ ਹੈ, ਕਿੰਨੀ ਵਾਰ ਡਿੱਗਦੀ ਹੈ, ਕਿੰਨੀ ਵਾਰ ਫਿਸਲਦੀ ਹੈ, ਪਰ ਉਹ ਚੱਲਦੀ ਰਹਿੰਦੀ ਹੈ। ਤੁਸੀਂ ਉਸਦੇ ਅੱਗੇ ਹੱਥ ਰੱਖ ਦਿਓ, ਉਹ ਹੌਲੀ ਹੌਲੀ ਸਰਗਦੇ ਸਰਗਦੇ ਦੂਜੇ ਪਾਸੇ ਤੋਂ ਨਿਕਲ ਜਾਏਗੀ, ਠੀਕ ਹੈ ਨਾ, ਕਿਉਂਕਿ ਉਹਨੂੰ ਆਪਣੇ ਪਰਿਸ਼ਰਮ ਤੇ ਭਰੋਸਾ ਹੈ। ਔਰ ਸਾਡਾ ਜਿਹੜਾ ਦਿਮਾਗ ਹੈ, ਇਹ ਸਾਨੂੰ ਜਿੰਨਾ ਪੋਜ਼ਿਟਿਵਿਟੀ ਵੱਲ ਜਾਂਦਾ ਹੈ, ਉਨਾ ਹੀ ਨੈਗੇਟਿਵਿਟੀ ਵੱਲ ਵੀ ਲੈ ਜਾਂਦਾ ਹੈ। ਡਰ, ਘਬਰਾ ਜਾਣਾ, ਨਿਰਾਸ਼ਾ, ਇਹਨਾਂ ਚੀਜ਼ਾਂ ਦੇ ਵਿੱਚ ਜਾਣਾ, ਇਹ ਸਹੀ ਨਹੀਂ ਹੈ। ਦੇਖੋ, ਦੋ ਟੀਮਸ ਖੇਲਦੀਆਂ ਹਨ ਜਾਂ ਦੋ ਫੌਜਾਂ ਲੜਦੀਆਂ ਹਨ, ਪਤਾ ਹੁੰਦਾ ਹੈ ਕਿ ਇੱਕ ਦੀ ਜਿੱਤ ਤੇ ਇੱਕ ਦੀ ਹਾਰ ਨਿਸ਼ਚਿਤ ਹੈ, ਪਰ ਫਿਰ ਵੀ ਦੋਨੋਂ ਪੂਰਾ ਜ਼ੋਰ ਲਾ ਕੇ ਲੜਦੇ ਹਨ ਐਂਡ ਤੱਕ। ਔਰ ਖਿਲਾੜੀਆਂ ਦੇ ਵਿੱਚ ਕਿੱਡੀ ਵੱਡਾ ਗੁਣ ਹੈ ਇਸ ਚੀਜ਼ ਦਾ ਕਿ ਉਹ ਉਸ ਚੀਜ਼ ਨੂੰ ਅਪਣਾ ਲੈਂਦੇ ਹਨ, ਟੂ ਐਕਸੈਪਟ ਕਰਨਾ। ਜੇ ਉਹ ਹਾਰ ਵੀ ਜਾਂਦੇ ਹਨ ਤਾਂ ਉਹ ਇਸ ਵਿੱਚ ਸ਼ਰਮ ਮਹਿਸੂਸ ਨਹੀਂ ਕਰਦੇ, ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਹੈ ਨਾ। ਬਸ ਇਸ ਭਾਵਨਾ ਨੂੰ ਤੁਸੀਂ ਆਪਣੇ ਅੰਦਰ ਪਾ ਲਓ, ਡਰ ਆਪਣੇ ਆਪ ਖਤਮ ਹੋ ਜਾਏਗਾ। ਤੁਸੀਂ ਆਪਣੇ ਮਨ ਦੇ ਵਿੱਚ ਇਸ ਭਾਵਨਾ ਨੂੰ ਬਿਠਾ ਲਓ ਕਿ ਅਸੀਂ ਕੋਸ਼ਿਸ਼ ਕਰਨੀ ਹੈ, ਸਫਲਤਾ ਮਿਲਣਾ ਜਾਂ ਨਾ ਮਿਲਣਾ ਇੱਕ ਦੂਜੀ ਗੱਲ ਹੈ। ਡਰ ਦਾ ਖਾਤਮਾ ਅਸੀਂ ਇਸ ਤਰੀਕੇ ਨਾਲ ਕਰ ਸਕਦੇ ਹਾਂ। ਅਸੀਂ ਅਲੱਗ ਅਲੱਗ ਕਿਸਮ ਦੇ ਡਰ ਦੀ ਗੱਲ ਕਰ ਰਹੇ ਸੀ, ਤਾਂ ਉਸ ਗੱਲ ਦੇ ਵਿੱਚ ਇੱਕ ਗੱਲ ਹੋਰ ਹੈ ਕਿ ਫੇਅਰ ਆਫ ਰਿਜੈਕਸ਼ਨ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਡਰ ਹੈ। ਇਸ ਗੱਲ ਦਾ ਡਰ ਕਿ ਮੈਨੂੰ ਰਿਜੈਕਟ ਕਰ ਦਿੱਤਾ ਜਾਏਗਾ, ਮੈਨੂੰ ਅਪਣਾਇਆ ਨਹੀਂ ਜਾਏਗਾ। ਇੱਕ ਬਾਲ ਮਨ 'ਤੇ ਇਹ ਡਰ ਜਿਹੜਾ ਹੈ ਬਹੁਤ ਹਾਵੀ ਹੁੰਦਾ ਹੈ। ਅਕਸਰ ਟੁੱਟੇ ਹੋਏ ਘਰਾਂ ਦੇ ਬੱਚੇ, ਜਿੱਥੇ ਮਾਂ ਬਾਪ ਦਾ ਡਿਵੋਰਸ ਹੋ ਜਾਂਦਾ ਹੈ ਜਾਂ ਮਾਂ ਬਾਪ ਅਲੱਗ ਅਲੱਗ ਰਹਿੰਦੇ ਹਨ, ਉੱਥੇ ਬੱਚਾ ਡਰਦਾ ਹੈ। ਬੱਚੇ ਨੂੰ ਇੱਕ ਫੇਅਰ ਆਫ ਰਿਜੈਕਸ਼ਨ ਹਰ ਵੇਲੇ ਰਹਿੰਦਾ ਹੈ, ਉਹਨੂੰ ਇਹ ਲੱਗਦਾ ਹੈ ਕਿ ਕੋਈ ਮੈਨੂੰ ਅਪਣਾਏਗਾ ਨਹੀਂ ਅਤੇ ਮੈਨੂੰ ਇਕੱਲੇ ਛੱਡ ਦਿੱਤਾ ਜਾਏਗਾ। ਉਸ ਡਰ ਨਾਲ ਉਹ ਹੌਲੀ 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 ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਇੱਥੇ ਟੀਚਰ ਦੀ ਅਤੇ ਸਾਥੀ ਵਿਦਿਆਰਥੀਆਂ ਦੀ ਭੂਮਿਕਾ ਬਹੁਤ ਇੰਪੋਰਟੈਂਟ ਹੈ। ਅਸੀਂ ਆਈਡੈਂਟੀਫਾਈ ਕਰਨਾ ਹੈ ਹਾਊ ਟੂ ਇਵੈਲੂਏਟ ਫੀਅਰ ਐਂਡ ਹਾਊ ਟੂ ਐਲੀਮੀਨੇਟ ਫੀਅਰ, ਠੀਕ ਹੈ ਨਾ। ਪਹਿਲਾਂ ਅਸੀਂ ਕਿਵੇਂ ਸਮਝਣਾ ਹੈ ਕਿ ਕੋਈ ਡਰਿਆ ਹੋਇਆ ਹੈ, ਅਸੀਂ ਉਸਦੇ ਵਿਵਹਾਰ ਨੂੰ ਦੇਖਣਾ ਹੈ। ਜਿਹੜਾ ਬੱਚਾ ਚੁੱਪ ਚੁੱਪ ਰਹਿੰਦਾ ਹੈ, ਜ਼ਿਆਦਾ ਬੋਲਦਾ ਨਹੀਂ, ਜ਼ਿਆਦਾ ਲੋਕਾਂ ਨਾਲ ਦੋਸਤੀ ਨਹੀਂ ਕਰਦਾ, ਖੁੱਲ੍ਹਦਾ ਨਹੀਂ ਹੈ, ਖੁੱਲ੍ਹ ਕੇ ਹੱਸਦਾ ਨਹੀਂ ਹੈ, ਉਹ ਜ਼ਰੂਰ ਕਿਤੇ ਨਾ ਕਿਤੇ ਸਹਿਮਿਆ ਹੋਇਆ ਹੈ, ਉਸਦੇ ਅੰਦਰ ਕੋਈ ਡਰ ਮੌਜੂਦ ਹੈ। ਹੁਣ ਅਸੀਂ ਉਹਦੇ ਡਰ ਨੂੰ ਐਲੀਮੀਨੇਟ ਖਤਮ ਕਿਵੇਂ ਕਰਨਾ ਹੈ? ਅਸੀਂ ਉਸਨੂੰ ਇੱਕਦਮ ਨਹੀਂ ਕਹਿਣਾ ਕਿ ਤੂੰ ਹੌਸਲਾ ਕਰ, ਤੂੰ ਕਰਦਾ ਨਹੀਂ ਹੈ, ਤੂੰ ਕੋਸ਼ਿਸ਼ ਕਿਉਂ ਨਹੀਂ ਕਰਦਾ। ਇਹਦੇ ਨਾਲ ਉਹਦੇ ਮਨ ਦੇ ਵਿੱਚ ਡਰ ਹੋਰ ਗਹਿਰਾ ਬੈਠਦਾ ਜਾਏਗਾ ਅਤੇ ਉਹਦੇ ਵਿੱਚ ਇੱਕ ਇਨਫੀਰੀਓਰਿਟੀ ਕੰਪਲੈਕਸ ਆ ਜਾਏਗਾ
एक भावना अजिही आ जाएगी इनफीरियोरिटी की कि उस विचों कदे भी निकल नहीं सकेगा। बजाय इस दे असी उसको प्यार नाल थोड़ा थोड़ा समझाना है, थोड़ी थोड़ी हलाशेरी देनी है, उसको यह कहना है कि डरना नहीं है, डरन की जरूरत नहीं है, असी तेरे नाल हां, तू कोशिश कर, असी तेनू एक्सैप्ट करते हाँ, तू जिहो जिहा भी है। और यह सिर्फ कहना नहीं है, उन्हें एक्चुअल एक्सैप्ट करना है। वह बच्चा जैसा भी है उस दे विच कोई भी कमी है, बेशक वो बहुत ज्यादा बोलता नहीं है, बेशक वो बहुत ज्यादा हंसता नहीं है, या बेशक वो अपने आप को कितने लेट डाउन फील करता है, पर असी उन्हें अपना है। कई बार क्लास के अजिहा देखा जाता है कि कोई बच्चा किसी एक वजह करके, किसी भी एक फेशियल फीचर करके, कोई शरीरक बनतर करके, या बहुत सुंदर ना होने करके, कुरूप होने करके, वैसे तो कुरूप कोई होंदा ही नहीं, परमात्मा ने जिन्हों भी बनाया है बहुत सुंदर ही बनाया है, पर साढ़े मापदंड ही साढ़े समाज के अजिहे हैं, बच्चे उसका मजाक उड़ाते हैं। बेटा ये कदे नहीं करना चाहिए, परमात्मा ने सबनों सोहने बनाया है, और जो भी सानू दिता है वो बहुत अणमुली दात है परमात्मा की। सानू अपने नाल दे बच्चों का हौसला बढ़ाना चाहिए है, उन्होंने कभी भी अपने तो अलग महसूस नहीं करवाना चाहिए, उन्होंने ये महसूस करवाना चाहिए है कि तुसी साडा ही एक हिस्सा हो। दिस इज द वे टू एलीमिनेट फीयर। उन्होंने डर को दूर करने का एक तरीका सब तो वड्डा यही है कि उन्होंने अपनाना, उन्होंने अपने नाल जोड़ना, उन्होंने इस गल का एहसास ही नहीं होने देना कि उन्होंने किसी तरह की कोई कमी है। इस दे नाल उन्हों का फीयर ऑफ रिजेक्शन जिहड़ा वो बिल्कुल खत्म हो जाएगा। टीचर को बहुत ध्यान देना चाहिए है कि जिहड़ा बच्चा किते ना किते चुप रह रहा है या ध्यान दे विच आउंदा है कि एक्टिवली पार्टिसिपेट नहीं करता, इट मीनस वो किते ना किते डरिया होया है। असी उस बच्चे नू स्ट्रोंग बनाउणा है, तुसी किसे नू स्ट्रोंग एक ही दिन दे विच नहीं बना सकते, इट टेक्स टाइम, इट टेक्स अ लोंग टाइम, कंटीन्यूअस प्रोसेस है। हर रोज उसनू हिम्मत देनी है, उसनू जानदे आउंदे पॉजिटिव वर्ड्स कहने हन, उहदे कोलों लंघदे होए स्माइल देनी है, ठीक है ना, जिहड़ी उहनू पॉजिटिव लगे, ठीक, उहदे कोल जांदे होए उहनू शाबाश देनी है, उहने एक प्रश्न सुनाया तां तुसीं दो वार शाबाश दिओ, और बाकी बच्चों नू की चाहिए है कि उहदे कोई काम किते ते क्लैपिंग करो। ये हल्लाशेरी बहुत वड्डी चीज़ है जिहड़ी थोड़ी जी अध्यापक ते साथियों वालों मिली हल्लाशेरी है ना, वह बच्चे नू बिल्ली तो शेर बना दिंदी। असी की करना है, साडा रोल इत्थे की है, असी एक कंस्ट्रक्टिव रोल प्ले करना है। इस तरीके नाल असी उस नू सिखाउणा है कि अपने फीयर नू किवें मैनेजमेंट करना है। व्हाट इज द मैनेजमेंट ऑफ द फीयर, यू नो, यू हैव टू ओवरकम इट। तुहानू अपने मन दे विच मानसिक तौर ते बदलाव करने पैणे हैं। तुसी बाहरों कह के किसी नू किसी तरह के डर तो मुक्त नहीं कर सकते। तुहानू करना की पैणा है, तुहानू उस नू ये गल समझाउणी पैणी है हौली हौली प्यार नाल। अगर तुसी सोचो कि तुसी अज किसी नू समझाया तो रातों रातों बदल जाएगा, नहीं होने वाला, कोई करिश्मा नहीं हुंदा, मानसिक बदलाव बहुत टाइम लेंदे ने आने विच। इस तरह के फीयर, फीयर ऑफ डिसअपॉइंटमेंट, फीयर ऑफ लूजिंग समवन, फीयर ऑफ रिजेक्शन, फीयर ऑफ बीइंग लेफ्ट अलोन, ये साडी मानसिकता ते बहुत भारू हुंदे जा रहे हैं। कई बार की हुंदा है क्लास दे विच बहुत सारे बच्चे अपने आप नू ये सोचते हैं कि असी बहुत अमीर घर तो आए हाँ, साडा असी एक स्पेशल सोशल स्ट्रैटा बिलोंग करते हैं, इकनोमिक स्ट्रैटा बिलोंग करते हैं, तो दूजे बच्चे लैट डाउन करते हैं। ये बिल्कुल गलत है, इतने भी वो बच्चा इकला रह जाता है, इकलापन महसूस करता है। जिंदगी दी अवस्थावां ने अमीरी या गरीबी, मनुख दियां नहीं, मनुख के अंदर काबिलियत है और उस काबिलियत नाल कितों किते तक पहुँच सकता है। स्कूल विद्या का मंदिर है और विद्या एक अजिही चीज़ है जिहड़ी सानू टोटली बदल के रख सकती है, साडे हर डर नू दूर कर सकती है। फीयर ऑफ पॉवर्टी, फीयर ऑफ लूजिंग समबडी, विद्या तुहानू उस हद तक पहुँचा दिंदी है जिथे तुसी एक सफल इंसान बन जाने हो, तो एक सफल इंसान का हर कोई मित्र बनना चाहता है। ये चीज़ बच्चे के मन में पा देनी है, डर अपने आप सारे ही खत्म हो जाएंगे। और एक सब तो वड्डी गल जो मैं अक्सर महसूस करती हाँ कि असी बच्चे नू डराउणा नहीं, बच्चे का मन बड़ा कोमल होता है, किसी साथी का, किसी अध्यापक का कहा हुआ एक शब्द उसके कोमल मन पर एक अजिहा असर पाता है जिस चो उस सारी जिंदगी नहीं निकल सकता। मान लो बच्चे ने चार सवाल गलत कटे, टीचर ने काटा मार के कॉपी साइड पर करती, नाल दे बच्चे हंसन लग गए, बच्चे का मन टुट गया, वो अगली बार एफर्ट नहीं करेगा।
ਤੁਹਾਨੂੰ ਐਮਪੈਥੀ ਲੈਸਨ ਦੇ ਵਿੱਚ ਵੀ ਇਹੀ ਪੜਾਇਆ ਗਿਆ ਸੀ ਕਿ ਤੁਸੀਂ ਅਗਲੇ ਦੀ ਤਕਲੀਫ ਨੂੰ ਸਮਝਣਾ ਹੈ, ਉਸ ਦੇ ਦੁੱਖ ਨੂੰ ਸਮਝਣਾ ਹੈ ਤੇ ਉਸ ਨੂੰ ਦੂਰ ਕਰਨਾ ਹੈ। ਉਸ ਨੂੰ ਕਹੋ ਕਿ ਕੋਈ ਗੱਲ ਨਹੀਂ, ਅੱਜ ਗਲਤੀ ਹੋਈ ਹੈ ਨਾ, ਤੂੰ ਮੇਰੇ ਨਾਲ ਬੈਠ, ਮੈਂ ਤੇਰੀ ਹੈਲਪ ਕਰੂੰਗਾ, ਨੈਕਸਟ ਟਾਈਮ ਠੀਕ ਹੋ ਜਾਏਗਾ, ਕੋਈ ਇੰਨੀ ਵੱਡੀ ਪ੍ਰੋਬਲਮ ਨਹੀਂ ਹੈ। ਠੀਕ ਹੈ ਨਾ, ਇਸ ਤਰੀਕੇ ਨਾਲ ਰਲ ਮਿਲ ਕੇ ਇੱਕ ਮਿਲ ਕੇ ਕੀਤੇ ਹੋਏ ਯਤਨ ਨਾਲ ਅਸੀਂ ਉਸ ਬੱਚੇ ਨੂੰ ਇਹਨਾਂ ਫੀਅਰਸ ਦੇ ਵਿੱਚੋਂ ਕੱਢ ਸਕਦੇ ਹਾਂ। ਸੋ ਕੰਕਲੂਡਿੰਗ ਥਿੰਗ ਇਜ਼ ਦਿਸ, ਦੈਟ ਫੀਅਰ ਐਗਜ਼ਿਸਟ ਇਨ ਮਾਈਂਡ, ਇਟਸ ਅ ਸਟੇਟ ਆਫ ਮਾਈਂਡ, ਇਟਸ ਅ ਪਰਸੈਪਸ਼ਨ। ਡਰ ਦੁਨੀਆਂ ਵਿੱਚ ਕਿਤੇ ਨਹੀਂ ਹੈ, ਡਰ ਤੁਹਾਡੇ ਮਨ ਵਿੱਚ ਹੈ। ਅਗਰ ਤੁਸੀਂ ਕੌਨਫੀਡੈਂਸ ਨਾਲ ਕਿਸੇ ਦਾ ਸਾਹਮਣਾ ਕਰਦੇ ਹੋ, ਯੂ ਨੋ ਸਪੈਸ਼ਲੀ ਇਨ ਦ ਕੇਸ ਆਫ ਐਨੀਮਲਸ, ਤੁਸੀਂ ਅਕਸਰ ਜਾਨਵਰਾਂ ਤੋਂ ਡਰ ਜਾਂਦੇ ਹੋ। ਪਰ ਇੱਕ ਸਾਈਕੋਲੋਜੀਕਲ ਫੈਕਟ ਤੁਹਾਨੂੰ ਦੱਸਦੀ ਹਾਂ ਕਿ ਅਗਰ ਤੁਸੀਂ ਜਾਨਵਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੋਗੇ ਤਾਂ ਉਹ ਤੁਹਾਨੂੰ ਕੁਛ ਨਹੀਂ ਕਹੇਗਾ, ਕਿਉਂਕਿ ਜਾਨਵਰ ਕਦੀ ਵੀ ਸਾਨੂੰ ਕੁਛ ਕਹਿਣਾ ਨਹੀਂ ਚਾਹੁੰਦਾ, ਸਾਨੂੰ ਡਰਾਉਣਾ ਨਹੀਂ ਚਾਹੁੰਦਾ, ਉਹ ਤਾਂ ਸਾਡੇ ਤੋਂ ਡਰਦਾ ਹੈ। ਪਰ ਜਦੋਂ ਅਸੀਂ ਡਰਦੇ ਹਾਂ ਤਾਂ ਉਹਦਾ ਰਿਐਕਸ਼ਨ ਕੀ ਹੁੰਦਾ ਹੈ, ਉਹ ਸਾਡੇ ਪਿੱਛੇ ਭੱਜਦਾ ਹੈ। ਠੀਕ ਹੈ ਨਾ, ਉਹ ਸਾਨੂੰ ਹੋਰ ਡਰਾਉਂਦਾ ਹੈ, ਉਹਨੂੰ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਡਰੇ ਹੋਏ ਹਾਂ, ਉਹ ਆਪਣੀ ਜਾਨ ਨੂੰ ਖਤਰਾ ਸਮਝ ਕੇ ਸਾਡੇ 'ਤੇ ਅਟੈਕ ਕਰਦਾ ਹੈ। ਠੀਕ ਇਸੇ ਤਰ੍ਹਾਂ ਮਨ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਭਾਵ ਜਿਹੜਾ ਕਿ ਸਾਨੂੰ ਇਹ ਲੱਗੇ ਕਿ ਸਾਨੂੰ ਇਹ ਸਾਡੇ ਤੋਂ ਨਹੀਂ ਹੋਏਗਾ, ਇਹ ਅਸੀਂ ਨਹੀਂ ਕਰ ਸਕਦੇ, ਜਾਂ ਇਹਨਾਂ ਦੇ ਬਿਨਾਂ ਮੈਂ ਕੀ ਕਰੂੰਗਾ, ਮੇਰੇ ਦੋਸਤ ਮੈਨੂੰ ਛੱਡ ਦੇਣਗੇ, ਮੈਂ ਕੀ ਕਰੂੰਗਾ, ਕੋਈ ਵੀ ਮੈਨੂੰ ਐਕਸੈਪਟ ਨਹੀਂ ਕਰੂੰਗਾ, ਮੈਂ ਕੀ ਕਰੂੰਗਾ, ਇਹ ਸਿਰਫ ਤੁਹਾਡੇ ਮਨ ਦੇ ਭਾਵ ਹਨ। ਆਪਣੇ ਆਪ 'ਤੇ ਵਿਸ਼ਵਾਸ ਰੱਖੋ, ਸਵੈ ਵਿਸ਼ਵਾਸ ਦੇ ਵਿੱਚ ਬੜੀ ਤਾਕਤ ਹੈ। ਇੱਕ ਵਾਰ ਬੱਚੇ ਆਪਣੇ ਆਪ 'ਤੇ ਵਿਸ਼ਵਾਸ ਕਰਕੇ ਦੇਖੋ, ਤੁਸੀਂ ਦੁਨੀਆਂ ਦਾ ਹਰ ਇੱਕ ਕੰਮ ਕਰ ਸਕਦੇ ਹੋ। ਪਰਮਾਤਮਾ ਨੇ ਸਭ ਨੂੰ ਇੱਕੋ ਜਿਹੇ ਦਿਮਾਗ ਦਿੱਤੇ ਹਨ, ਸਭ ਨੂੰ ਇੱਕੋ ਜਿਹੀਆਂ ਸ਼ਕਤੀਆਂ ਦਿੱਤੀਆਂ ਹਨ। ਹਾਂ, ਇੰਨਾ ਫਰਕ ਜ਼ਰੂਰ ਕੀਤਾ ਹੈ ਕਿ ਜੇ ਕੋਈ ਆਰਟਸ ਦੇ ਵਿੱਚ ਬਹੁਤ ਚੰਗਾ ਹੈ ਤਾਂ ਦੂਜਾ ਬੱਚਾ ਸਾਇੰਸ ਦੇ ਵਿੱਚ ਬਹੁਤ ਚੰਗਾ ਹੈ, ਜੇ ਕੋਈ ਬੱਚਾ ਬਹੁਤ ਅੱਛੀ ਪੇਂਟਿੰਗ ਕਰ ਲੈਂਦਾ ਹੈ ਤਾਂ ਦੂਜਾ ਬੱਚਾ ਹੋ ਸਕਦਾ ਬਹੁਤ ਅੱਛਾ ਡਰਮ ਵਜਾ ਲੈਂਦਾ ਹੋਵੇ। ਕੋਈ ਨਾ ਕੋਈ ਕਾਬਲੀਅਤ ਹਰੇਕ ਦੇ ਵਿੱਚ ਹੈ, ਕੋਈ ਸਪੋਰਟਸ ਦੇ ਵਿੱਚ ਅੱਛਾ ਹੈ, ਕੋਈ ਪੜ੍ਹਾਈ ਦੇ ਵਿੱਚ ਅੱਛਾ ਹੈ, ਅਤੇ ਤੁਹਾਡੇ ਟੀਚਰ ਜਿਹੜੇ ਹਨ ਉਹ ਜੌਹਰੀ ਹਨ, ਉਹਨਾਂ ਨੂੰ ਇਹਨਾਂ ਹੀਰਿਆਂ ਨੂੰ ਪਛਾਣਨਾ ਆਉਂਦਾ ਹੈ, ਉਹਨਾਂ ਨੂੰ ਤੁਹਾਡੀ ਪਛਾਣ ਕਰਨੀ ਆਉਂਦੀ ਹੈ। ਸੋ ਵੀ ਕੈਨ ਐਲੀਮੀਨੇਟ ਐਨੀ ਸੋਰਟ ਆਫ ਫੀਅਰ ਫਰੋਮ ਦ ਮਾਇੰਡ ਆਫ ਦ ਚਾਈਲਡ ਵਿਦ ਪਰਸਿਸਟੈਂਟ ਐਫਰਟ, ਲਗਾਤਾਰ ਕੀਤੀ ਹੋਈ ਕੋਸ਼ਿਸ਼ ਨਾਲ ਅਸੀਂ ਬੱਚੇ ਦੇ ਦਿਲੋ ਦਿਮਾਗ 'ਚੋਂ ਹਰ ਕਿਸਮ ਦਾ ਡਰ ਬਾਹਰ ਕੱਢ ਸਕਦੇ ਹਾਂ, ਅਤੇ ਸਾਡੇ ਬੱਚੇ ਸਫਲ ਇਨਸਾਨ ਬਣ ਕੇ ਸਕੂਲਾਂ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਨ। ਇਸ ਤਰੀਕੇ ਨਾਲ ਨਾ ਅਸੀਂ ਸਿਰਫ ਆਪਣਾ ਫਰਜ਼ ਨਿਭਾਉਂਦੇ ਹਾਂ ਸਾਥੀ ਹੋਣ ਦਾ ਜਾਂ ਅਧਿਆਪਕ ਹੋਣ ਦਾ, ਇਸ ਤਰੀਕੇ ਨਾਲ ਅਸੀਂ ਮਨੁੱਖ ਹੋਣ ਦਾ ਫਰਜ਼ ਵੀ ਨਿਭਾਉਂਦੇ ਹਾਂ, ਅਤੇ ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਸਫਲ ਬਣਾਉਂਦੇ ਹਾਂ। ਸੋ ਸਟੂਡੈਂਟਸ, ਕੀਪ ਇਨ ਮਾਈਂਡ ਵਨ ਥਿੰਗ, ਦੇਰ ਇਜ਼ ਨੋ ਫੀਅਰ, ਫੀਅਰ ਐਗਜ਼ਿਸਟ ਓਨਲੀ ਇਨ ਯੂਰ ਮਾਈਂਡ, ਇਟ ਇਜ਼ ਜਸਟ ਅ ਪਰਸੈਪਸ਼ਨ, ਡੋਂਟ ਬੀ ਸਕੈਰਡ ਆਫ ਐਨੀਥਿੰਗ, ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈ, ਹਿੰਮਤ ਨਾਲ ਹਰ ਚੀਜ਼ ਦਾ ਸਾਹਮਣਾ ਕਰੋ, ਨਥਿੰਗ ਇਜ਼ ਇੰਪੋਸੀਬਲ ਵੈਨ ਯੂ ਨੋ ਹਾਊ। ਥੈਂਕ ਯੂ।